ਵਾਤੇ ਨਾਲ ਖਾਲੀ ਸਿੱਕਾ ਰੱਖਿਆ ਹੋਇਆ। ਆ ਸਾਰੀ ਲੋਹੇ ਦੀ ਪੱਤਰੀ, ਵੱਡੀ ਲੋਹੇ ਦੀ ਪਲੇਟ। ਇੰਨੀ ਵੱਡੀ ਲੋਹੇ ਦੀ ਪਲੇਟ ਰੱਖ ਕੇ ਵਜ਼ਨ ਬਣਾਇਆ ਕਿ ਅਸੀਂ ਬੜੀ ਵੱਡੀ ਬੈਟਰੀ ਲਾਣੇ। ਇਹ ਜੀ QMobile। ਆਂਦੇ ਨੇ ਇਹ ਕਰੋਨਾ ਜਿਹੜਾ, ਇਹ ਕਰੋਨਾ ਮੈਂ ਤੁਹਾਨੂੰ ਵਿਖਾਣਾ ਵੀ ਅੱਜ ਕਰੋਨਾ ਆਉਂਦਾ ਕਿੱਥੋਂ ਸਾਡੇ ਕੋਲ। ਠੀਕ ਹੈ ਜੀ, ਆਹ ਬੈਟਰੀ ਹੈ ਤੇ ਆਹ ਇਹਦੇ ਵਿੱਚ ਲੋਹੇ ਦੀ ਪਲੇਟ ਪਾਈ ਹੋਈ ਹੈ ਵਜ਼ਨ ਵਾਸਤੇ ਵੀ ਤੇ ਮੋਟਾ ਕਰਨ ਵਾਸਤੇ ਵੀ। ਇਹ ਪਲਾਸਟਿਕ ਵੀ ਵਿੱਚ ਪਾਇਆ ਹੋਇਆ ਮੋਟਾ ਕਰਨ ਵਾਸਤੇ। ਠੀਕ ਹੈ, ਅੱਧਾ ਪਲਾਸਟਿਕ, ਉਹਦੇ ਵਿੱਚ ਲੋਹਾ ਵਜ਼ਨ ਵਾਸਤੇ, ਤੇ ਉਹਦੇ ਉੱਤੇ ਇਹ ਬੈਟਰੀ। ਠੀਕ ਹੈ ਜੀ, ਵੇਖਣ ਦੇ ਵਿੱਚ ਉਹਨੇ ਬਹੁਤ ਮੋਟੀ ਲੱਗਦੀ ਹੈ ਕਿ ਬਹੁਤ ਮੋਟੀ ਬੈਟਰੀ ਹੈ ਜੀ। ਤੇ ਇਹ ਇਸ ਤਰ੍ਹਾਂ ਕਰਕੇ ਨਾ ਜੀ, ਤੇ ਫਿਰ ਪੁੱਛਦੇ ਨੇ ਜਾ ਕੇ ਵੀ ਕਰੋਨਾ ਕਿੱਥੋਂ ਆਇਆ ਹੈ ਤੇ ਇਹ ਕਰੋਨਾ ਕਿਉਂ ਆਇਆ ਹੈ। ਠੀਕ ਹੈ ਜੀ, ਇੰਜ ਤਿਆਰ ਕੀਤੀ ਹੋਈ ਬੈਟਰੀ ਹੈ। ਲਓ ਜੀ, ਸਾਦਾ ਲਓ।